स्वागत है किसान वीरों तुहाडा अपने यूट्यूब चैनल ढिल्लो डेयरी फार्म बरनाला दे विच। सो जिहड़े किसान वीर अपने इस चैनल ते वीडियो पहली बार देख रहे हैं उन्हां नूं रिक्वेस्ट आ कि अपने यूट्यूब चैनल यू सबसक्राइब कर लियो। सो किसी भी वीर ने इदां दी ऐड करवाउणी होवे तां मेरा मोबाइल नंबर है 8420701917। सो अज की वीडियो अपनी बहुत खास आ, जिहड़े वीर दे मन के चलो भी जर्सी पसंद आ उह जर्सी खरीद सकदा, जिहनूं जर्सी क्रॉस चाहिए उहनूं जर्सी क्रॉस मिलू, तो जिहनूं साहीवाल चाहिए साहीवाल मिलू, तो जिहनूं जर्सी मन के चलो एच एफ क्रॉस चाहिए वह भी मिलू, तो बूरी झोटी भी पिछे कट्टी सारे तरह दियां मन के चलो पांच ऑप्शन आ गए। जिवें कहिंदे लाटरी नहीं पाती आपां, वह किस्मत आजमा सकते हो। इत्थे आ गए पशु वीर तो पूरे साफ सुथरे चंगे, तो सूए सवाए आ दो बूरी झोटी भी आ जर्सियां तो क्रॉस साहीवाल। सो बाकी डिटेल वीर तो लैके दिना, रेट वीडियो के होगा। सत श्रीकाल भाई। सत श्रीकाल भाई जी। हाँ जी वीरे, नाम एड्रेस बोलिए अपना। नाम चमकौर सिंह, पिंड ढावा, जिला बरनाला। ते नंबर भाई जी अपना। नंबर 9974975644। अज अपने कोले पंज ना खड़े आ। हां पंज ना नहीं वीर, उदो खड़े दा वध ने वीर, पंज के अपना दिखाउणा। ठीक है, पूरी कट्टी भी ताजी सुई भी है ना। ताजी है। ठीक है, वह दिखावे एंड से बुरी बहुत चंगे पिछले चंगे सीमेंट की कट्टी है। तो पहले नंबर से भी आप गल शुरू करते हैं जर्सी की। दूजा सूआ सूंदी आ, दिन किन्ने के लै जूगी जी? दुध का अंदाज आ जाए तो ठीक है, 21 किलो 20 किलो ठीक है। तो भाव यदा की करते हैं? गुंजाइश हो मौके दे ठीक है, बाकी कद काट जी पूरी है ना, ढोर बहर न लै चलो बहर न। सो ब्रो फेस क्वालिटी वगैरह देखो बहुत चंगी कद काट वाली, तो वीर दे मोटे तक जाती पी है, कोई छोटी ना भी नहीं किसी पास कि वीर कोई छोटी है ता करके भी वीर मुल 70 मंगी जाता गा, क्योंकि जेडे वीर कहते 35-40 छोटे भाव के बच्चे, क्योंकि चीज चीज़ का मुल हों गा। तो बहुत चंकी जर्सी, तो हवाना भी पूरा साफ सुथरा थण मुठी वाला चवाई वाला 70,000 रुपया मालक ने यहाँ मुल किया। गुंजाइश मौके से कोई चक्कर नहीं, कहता करा दे के तोरा बंदा घर आ गया, पर बैठ यह ब्रीड तैयार कर लिया, ब्रीड तैयार करूगी कद काठ अ जान अ जात पात। ये अपनी दरली जर्सी हैगी लोकल वाली, इतों वाली एरिया वाली, तो देखो पूरे कद काठ के सुबह कद काठ देख सकते हो। मन के चलो भी स्विफ्ट गड्डी लुकाउंदी पई है, पूरी बेल वाले पासों भी पूरी लंबी है, क्योंकि ये अपना दिखाई तांगी बच्च भी कह वैसे बेफालतू गल कर बेफालतू नहीं, क्योंकि जोड़ा भी इतने पेमेंट लाने दूरों आऊगा वो अपने दिमाग ने अंदाजा ला सकूगा भी किन्नी है हाइट के बच्चा, करके आप गड्डी मोड़ लिया वीरे गड्डी के कोले करके कवर करके दिखाती भी, क्योंकि लंबाई का अंदाज आ जाता, क्योंकि 70,000 भाग किया बच्चे भीर कहे मुल ज़्यादा है, क्योंकि चीज़ के अकॉर्डिंग 70,000 रुपये मुल का जायजा जमा बैड लंबी हैगी कद काठ के वेल के थले भांडा भी देखो साफ सुथरा लेवा थान पूरा निखणवा पूरा मुठ्ठी वाला चवाई वाला थान लगे हुआ। दुध अंदाजा है तो वीर 10-10, 17-18 किलो, पर मेरा मन ये कहता क्योंकि बैड कद काठ है जेडे हिसाब न कोई 17-18 किलो उन्हें मेहनत नहीं करता, जोड़ा भीर वधिया खुराक वगैरह तो शौक न पशु सामदा तो तकरीबन मेरा मन ये कहता कि 18-19 किलो तक भी दुद्ध चो सकता, तो हाइट वगैरह च पूरी फुल है। हाँ जी फिर दूजे नंबर आप जी क्रॉस बैड देखते पे हैं, ये भाई जी अपना एच एफ तो जर्सी का क्रॉस है ना? ठीक है, 16 किलो मालक ने दसा पलून का दुद्ध, हूँ दूजा सुबह सूंदी पी है, अंदाजा आ जाए तो आप ठीक है, मतलब ठीक है मन के चले भी 20 किलो तक बैठ दम रख दी है दुद्ध देने का ठीक है। तो बाकी थले नाड़ देख सकते हो, एक नाड़ नहीं काफ़ी नाड़ा दिखाई देंदी है, मिल्क मेन वगैरह चंगी, तो बाकी थण बहुत सोहना मुठिया थण लगे जिन्हें आप मुठी वाला थण कह दें, हवाने की भारी है, तो बॉडी वेट भी बैठ के चंगा क्रॉस आ गई, ये दुद्ध इन्हें चंगा देना, तो नाल यदि प्लस फैट भी चंगी होगी मन के चली, अंदाजा 6 के लगभग गली फैट ये पा सकती है, मझ ना कंपेयर कर सकते हैं, क्योंकि 20 किलो 18-20 किलो दुद्ध तो बैठ दे दे काफ़ी होंगे गा। सो देखो मूँह मत्था क्रॉस बैठ आ गई दो तीन ज भांति मन के चलो आप, तो बाल्ट ला हवाने के बहुत ज्यादा पईया गई, तो फिर दिन किन्ने सही लै जूगी ये? ठीक है, 9-10 दिन मालक वीर दसदा पै कि सून के बच्चे बाकी पे है, तो बाकी खड़नी वगैरह देखो पूरी चंगी है साफ सुथरी। तो भाई जी रोके भाव आप की करते हैं जी? बच्चे सोहने पाउंदी आ, ते दूसरी साइड ते भी नाड़ा जमा स्प्रिंग जिवें साइकिल दी काठी दे थले लगे हुंदे ओह सिस्टम इहदे बणिया पिया, थण पूरा मुठ्ठी वाला कढूगा कढूगी लै चल वीरे अंदरों, ते हफ्ता 9 दिन बाकी आ मेरे अकॉर्डिंग, जिवें वीर ने 55,000 करे जिद्दे बैठ तैयार होगी
ਤਾਂ ਇੰਨੇ ਕੁ ਦੀ ਵਿਹੜ ਮੰਨ ਕੇ ਚੱਲੋ ਹੈਗੀ ਹੈ, ਕਿਉਂਕਿ ਵਪਾਰ ਦੇ ਕੰਮ ਦੇ ਵਿੱਚ ਪਸ਼ੂ ਹਿਸਾਬ ਨਾਲ ਲੈਤਾ ਹੁੰਦਾ, 2-3 ਹਜ਼ਾਰ ਰੁਪਇਆ ਮਾਲਕ ਨੂੰ ਹੁੰਦਾ ਪ੍ਰੋਫਿਟ ਲੈ ਲਈਏ, ਪ੍ਰੋਫਿਟ ਲੈਣ ਵਿੱਚ ਪਸ਼ੂ ਵੇਚਿਆ ਜਾਂਦਾ ਹੁੰਦਾ, ਅਤੇ ਬਾਕੀ ਨਿਰਖ ਵਰਕ ਕਰਕੇ ਵਪਾਰ ਦੇ ਵਿੱਚ ਪਸ਼ੂ ਖਰੀਦਿਆ ਹੁੰਦਾ ਗਾ, ਕੋਈ 19-21 ਮੰਨ ਕੇ ਚੱਲੋ ਕਦੇ ਹੋ ਜਾਂਦਾ ਕਹਿਣਾ ਕੀ ਆ, ਅਤੇ ਨਹੀਂ ਬਹੁਤ ਘੱਟ ਚਾਂਸ ਹੁੰਦੇ ਵਪਾਰ ਦੇ ਵਿੱਚ। ਹਾਂਜੀ ਬਾਈ, ਤੀਜੇ ਨੰਬਰ ਆਪਾਂ ਜਿਹੜੀ ਸ਼ਾਹੀਵਾਲ ਦੇਖਦੇ ਪਏ ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਮੰਨ ਲਓ ਵੀ ਠੰਡੀ ਵਧੀਆ ਭਾਵੇਂ ਬਿਨਾਂ ਨਿਆਣਾ ਪਾ ਕੇ ਝੋਨ ਵਾਲੀ ਚੀਜ਼, ਅਤੇ ਦਿਨ ਬਾਈ ਜੀ ਕਿੰਨੇ ਕੁ ਲੈ ਜੂਗੀ? 9 ਦਿਨ ਸੂਣ ਚ ਬਾਕੀ ਪਏ ਆ, ਦੁੱਧ ਦਾ ਅੰਦਾਜ਼ਾ ਮਾਲਕ ਨੇ ਸੁਣਿਆ, ਅਤੇ ਇਹਦਾ ਆਪਾਂ ਮੁੱਲ ਬਾਈ ਜੀ ਕੀ ਰੱਖਿਆ? 50 ਤੋਂ ਅੰਦਰ ਮੰਨ ਲਓ ਹੋ ਜੂਗੀ, ਚਲੋ ਕੋਈ ਗੱਲ ਨੀ, ਤੋਰੋ ਫਿਰ ਬਾਹਰ ਨੂੰ। ਸੁਬਰ ਤੀਜੇ ਨੰਬਰ 'ਤੇ ਸਾਹੀਵਾਲ ਵੈੜ ਦੂਸਰਾ ਸੁਬਾ ਸੁਣਦੀ ਪਿਆ, 52 ਹਜ਼ਾਰ ਇਹਦਾ ਮੁੱਲ ਕੀਤਾ, 50 ਦੇ ਵਿੱਚੋਂ ਮਾਨਦਾਨ ਵੀਰ ਕਹਿੰਦੇ ਕਰ ਦਾਂਗੇ, ਵੈੜ ਚੰਗੀ ਆ, ਦੁੱਧ ਮਾਲਕ ਦੱਸਦੇ 15-16 ਪਰ ਇੰਨਾ ਇਹਨੂੰ ਕੋਈ ਮਿਹਨਤ ਨਹੀਂ ਕਰਦਾ, ਦੇ ਦੇਣਾ, ਅਤੇ ਬਾਕੀ ਸਾਹੀਵਾਲ ਆਪਾਂ ਨੂੰ ਪਤਾ ਹੈ ਕਿ ਫੈਟ ਵਾਲੇ ਪਾਸਿਓ ਬਹੁਤ ਚੰਗੀ ਹੁੰਦੀ ਆ, ਫੈਟ ਚੰਗੀ ਪਾ ਦਿੰਦੀ ਹੁੰਦੀ ਆ, ਬਲ ਢਿੱਲਾ ਹਵਾਨੇ 'ਚ ਬਹੁਤ ਪਈਆਂ, ਦਿਨ ਕੁਝ ਕੁ ਬਾਕੀ ਪਏ ਹੈਗੇ, ਸੁਬਰ ਬੰਨ ਵਗੈਰਾ ਜੀ ਦੇਖ ਸਕਦੇ, ਠੀਕ ਹੈ, ਸਾਹੀਵਾਲ ਚੱਲ ਰਿਹਾ, ਠੀਕ ਹੈ, ਅਤੇ ਅੱਗੇ ਬਾਈ ਗੱਲ ਕਰਦੇ ਚੌਥੇ ਨੰਬਰ 'ਤੇ ਆਪਾਂ, ਕਰੋਸ ਬੈਡ ਜਰਸੀ 'ਚ, ਹੈ ਨਾ, ਇਹ ਕੈਕ ਦਿਨ ਹੋ ਗਏ ਬਾਈ ਜੀ ਸੂਈ ਨੂੰ, ਇਹ ਪਾਸੋਂ ਸੂਈ ਆ 12 ਕਿਲੋ ਉਹਦੇ ਤਿਆਰ ਆ, ਪਰ ਮੇਰਾ ਸੀਰ ਠੰਡੀ ਵਰ ਵਰ ਕੇ ਬਣਾ ਬੱਚਾ, ਹੁਣ ਤੇਰੇ ਸਾਹਮਣੇ ਬੱਚਾ ਪਰੇ ਕਰਾ ਐ ਛੋਟੀ ਬਜਾ, ਕੁਝ ਨਹੀਂ ਕਹਿੰਦੀ, ਠੀਕ ਹੈ, ਥਾਣ ਵਧੀਆ ਕੱਢ ਦਿਆ ਪੂਰਾ, ਹੈ ਨਾ, ਪੂਰਾ ਧਾਰਾ ਹੀ ਮਾਰਦਾ ਨੇ, ਲੈ ਐਨਾ ਕਿਲਾ ਲੈ, ਸਭ ਧਾਰਾ ਵਗੈਰਾ ਦੇਖੋ, ਬਣਾ ਬੱਚੇ ਦੀ ਬੈਗ, ਕੁਝ ਨਹੀਂ ਕਹਿੰਦੀ, ਇਹ ਤਾਂ ਕਹਿੰਦੀ ਜੀ ਮਨਾ, ਜਦੋਂ ਰਿਸ਼ਤੇਦਾਰ ਆਏਗਾ ਉਹਦੀ ਚੋਲ ਹੋਵੇਗੀ ਭਾਵੇਂ, ਹਾਂ ਜਦੋਂ ਮਰਜ਼ੀ ਫਿਰ ਜ਼ਿਆਦਾ ਇੱਕ ਤਰ੍ਹਾਂ ਦਾ, ਹੁਣ ਗਰਮੀ ਨੂੰ ਮੂੰਹ ਦੀ ਦਿੱਕਤ ਆਊਗੀ, ਤੇ ਬੱਚਾ ਪਿੱਛੇ ਕੀ ਹੈ, ਮਾਂ ਕਰ ਬੱਸੀ ਹੈ ਫਿਰ, ਠੀਕ ਹੈ, ਤੇ ਫ੍ਰਿਜ ਦਾ ਭਾਗ ਹੀ ਰੱਖਿਆ ਫਿਰ ਆਪਾਂ, ਮਾੜੀ ਮੋਟੀ ਛੋੜ ਸਪਾ, ਬਾਕੀ ਸੀਰ ਠੰਡੀ ਆਪਣਾ ਮੈਂ ਇਦਾਂ ਦੀ ਗਾਂ ਪਰ ਲੈਣੀ ਵਾ, ਆਪਣੇ ਚ ਖਾਸੀ ਤੇ ਇਹ ਆ ਠੰਡੀ ਲੈਣੀ ਬਰਫ ਵਰਗੀ ਆਪਾਂ, ਠੀਕ ਹੈ, ਮੂਹਰੇ ਵਿੱਚ ਦਿੱਕਤ ਨਾ ਆਵੇ, ਚੱਲ ਬੱਤ ਪਾਸੇ ਦਿਖਾ ਲੈ, ਸਿਵਰ 42 ਹਜ਼ਾਰ ਦੇ ਵਿੱਚ ਵੀਰ ਮਾਨਦਨ ਕਰ ਦੂ, ਕਿੰਨਾ 12 ਲੀਟਰ ਵੀਰੇ ਹਾਜ਼ਰਾਂ ਮੌਕੇ ਤੇ, ਮੰਨ ਲਓ ਵੀ 16 ਦੇ ਦੂ, 16-17 ਕਿਲੋ, ਠੀਕ ਹੈ, 15 ਤਾਂ ਬੋਲਿਆ ਸੁਣਾ ਪਾਈ ਜਾ, 15 ਦਾ ਗਰੰਟੀ ਵਾਲਾ ਕੰਮ ਹੀ ਹੁੰਦਾ ਭਈ ਯਾਰ, ਠੀਕ ਹੈ, ਥਣ ਬਹੁਤ ਨਿਕਲਣਾ ਸਾਫ ਸੁਥਰਾ, ਸੀਰ ਠੰਡੀ ਬਹਿ, ਤੂੰ ਵੀ ਬਹਿ, ਟਿੱਲੋ ਕੋਈ ਚੱਕਰ ਨਹੀਂ, ਥਾਂ ਫੜ ਕੇ ਬਹਿ, ਕੋਈ ਚੱਕਰ, ਕੁਝ ਨਹੀਂ ਕਹਿੰਦੀ ਪਰ ਆਵੇਂ ਲੈ, ਬਾ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਸੁਣਾ ਦੇਖੋ ਥਣ ਥੋੜੀ ਪੂਰਾ ਸੋਹਣਾ ਮੁੱਠੀ ਵਾਲਾ ਕੱਢਦੀ ਵੀ, ਠੀਕ ਹੈ, ਬਹੁਤ ਵਧੀਆ ਪੂਰਾ ਮੁੱਠੀ ਵਾਲਾ ਥਣ, ਠੀਕ ਹੈ, ਸਵੇਰ ਚੌਥੇ ਨੰਬਰ ਵਾਲੀ ਕਰੋਸ ਬੈਡ ਸੂਈ ਸਵਾਈ ਪਿੱਛੇ ਬੱਚੀ, 42 ਹਜ਼ਾਰ ਦਾ ਭਾਅ, 12 ਲੀਟਰ ਦੁੱਧ ਮੌਕੇ 'ਤੇ ਹਾਜ਼ਰਾ, 15 ਤੋਂ ਬਾਹਰ ਰੱਖਣ ਦਾ ਇਹ ਦਮ ਰੱਖਦੀ ਹੈ ਬੈਡ, ਦੇਵੀ ਦੋਗੀ ਕੱਦ ਕਾਠ ਚੰਗਾ ਪੈਂਦਾ ਹੈਗਾ, ਅਤੇ ਬਾਕੀ ਸੂਈ ਸਵਾਈ ਓਕੇ ਆ ਜਾਊਗਾ, ਠੀਕ ਹੈ, ਮੋੜ ਲਿਆ ਵੀਰ, ਮੋੜ ਲਿਆ, ਹਾਂਜੀ ਬਈ, 5ਵੇਂ ਨੰਬਰ 'ਤੇ ਆਪਾਂ ਦੇਣੇ ਪਏ ਬੂਰੀ ਝੋਟੀ, ਤਾਜ਼ੀ ਸੂਈ ਹੋਈ ਹੈ ਨਾ, ਇਹ ਕਦੋਂ ਦੀ ਸੂਈ ਹੋਈ ਆ, ਕੱਲ੍ਹ ਰਾਤ, ਮੰਨ ਲਓ ਅੱਜ ਵੀ ਦੂਜਾ ਦਿਨ ਹੋ ਗਿਆ ਸੂਈ, ਠੀਕ ਆ, ਬੱਚਾ ਪਿੱਛੇ ਕੱਟੀ ਹੈ ਨਾ, ਕੱਟੀ ਬਹੁਤ ਪਿਆਰੀ ਹੈ ਨਾ, ਸੋਬਰੋ ਕੱਟੀ ਦੇਖੋ ਬਹੁਤ ਪਿਆਰੀ, ਪਾਲਣ ਲਾਇਕ ਹੈਗੀ, ਅਤੇ ਇਹ ਪਤਾ ਕੁਛ ਕਿਹੜੇ ਸੀਮਨ ਦੀ ਹੈ, ਬਹੁਤ ਪਿਆਰੀ ਹੈ, ਪਤਾ ਵੀਰੇ ਕਿਹੜੇ ਦੀ ਹੈ, ਸਿਕੰਦਰ ਸਾਹਿਬ ਦਾ, ਠੀਕ ਹੈ ਭਰਾ, ਠੀਕ ਹੈ, ਸਿਕੰਦਰ ਸਾਹਿਬ ਦਾ, ਠੀਕ ਹੈ, ਸੋ ਸਿਕੰਦਰ ਦੀ ਆ, ਥੱਲੇ ਵੀ ਸਿਸਟਮ ਦੇਖੋ ਕਿਆ ਬਾਤਾਂ, ਮਾਝੇ ਥਾਣ ਦਿਖਾਉਣ ਨਾਲੋਂ ਪਹਿਲਾਂ ਕੱਟੀਏ ਥਾਣ ਦਿਖਾਉਣ ਵਾਲਾ ਕੰਮ ਹੋਇਆ ਪਿਆ, ਥੱਲੇ ਥਾਣ ਬਹੁਤ ਪਿਆਰੇ ਆ, ਅਤੇ ਮੰਨ ਕੇ ਚੱਲੋ ਜਿਹੜਾ ਵੀਰੇ ਦੇ ਰਕਮ ਲਾਊਗਾ ਮਾੜੀ ਕੱਟੀ ਹੋਰ ਬਾਹਰ ਕੱਢਿਆ, ਕੱਟੀ ਬਹੁਤ ਪਿਆਰੀ ਹੈਗੀ, ਮੱਝ ਦੇ ਨਾਲ ਕੱਟੀ ਜਿਹੜਾ ਆਪਾਂ ਬੱਚਾ ਲੈਂਦੇ ਹਾਂ, ਇਹ ਆਪਾਂ ਮੰਨ ਕੇ ਚਲੋ ਕੱਟਾ ਵਗੈਰਾ ਹੁੰਦਾ 2000-2000 ਬਾਅਦ ਚੋਂ ਸੇਲ ਹੁੰਦਾ, ਠੀਕ ਹੈ, ਸਵੇਰੋ ਬੱਚਾ ਦੇਖੋ ਇੱਕ ਦਿਨ ਦਾ ਬੱਚਾ, ਛੱਡੀ ਮਾੜਾ ਖੁੱਲ੍ਹਾ ਇਹਨੂੰ, ਸਵੇਰੋ ਦੇਖੋ ਕੱਟੀ ਫੜੀ ਨਹੀਂ ਜਾਂਦੀ, ਬਹੁਤ ਵਧੀਆ ਕੱਟੀ, ਅੱਗੇ ਗੱਲ ਕਰਦੇ ਮੱਝ ਬਾਰੇ, ਅਤੇ ਬਾਕੀ ਮੇਨ ਚੀਜ਼ ਮੂੰਹ ਤੋਂ ਦੇਖੋ ਆ ਜਾਵਾਂ, ਬਹੁਤ ਚੰਗਾ ਬੱਚਾ, ਤੇ ਵੀਰੇ ਦੁੱਧ ਕਿੰਨਾ ਥੱਲੇ ਦੇ ਬੂਰੀ ਦੇ ਹੁਣ, ਠੀਕ ਹੈ, ਠੀਕ ਹੈ, 14 ਕਿਲੋ ਦੁੱਧ ਆਰਾਮ ਨਾਲ ਦੇ ਦੋ, ਠੰਡੀ ਸੀ ਇੰਨੀ ਹੈ ਬਰਫ ਵਰਗੀ, ਠੀਕ ਹੈ, ਧਾਰਾ ਮਾਰ ਕੇ ਦਿਖਾ ਦਈਏ ਬਿਨਾਂ ਬੱਚਾ ਸਾਡੇ ਭਾਵੇਂ, ਹੈ ਨਾ, ਹਾਂ ਬਿਨਾਂ ਬੱਚੇ ਦਾ, ਸੁਭਰਾ ਦੇਖੋ ਧਾਰਾ ਵਗੈਰਾ ਪੂਰੀਆਂ ਓਕੇ ਆ, ਐ ਕੋਈ ਮਰਵਾਲੂ ਪੱਟੀ ਦੇਖੀ ਵੀ ਜਰਾ, ਧਾਰ ਦੇ ਦੇ ਮਾੜੀ ਜੀ, ਮੈਂ ਕਹਿੰਦਾ ਬਿਨਾਂ ਬੱਚਾ ਸਾਡੇ ਪਾਸ ਮੈਂ ਕਰੂ, ਹੈ ਨਾ, ਹਾਂ ਬਿਨਾਂ ਬੱਚਾ ਲੋੜ ਹੀ ਨਹੀਂ, ਠੀਕ ਹੈ, ਸੁਭਰਾ ਦੇਖੋ ਧਾਰਾ ਵਗੈਰਾ ਪੂਰੀਆਂ ਓਕੇ ਆ,
ठीक है। सो बहुत वधिया बुरी झोटी ते बाकी पिछे बच्चा बहुत वधिया है ना। ਇਹਦਾ ਪਰ ਕੀ ਭਰਾ ਮੇਰਾ ਉਦੋਂ ਨਾ ਤੇ ਵੀਰੇ ਭਾਈ ਦਾ ਕੀ ਰੱਖਿਆ ਆਪਾਂ ਭਾ 95000 ਯਾਰ ਦੇਵਾਂਗੇ 90000 ਵੀਰੇ 90000 ਚ ਮਾਨਦਾਨ ਮਾੜਾ ਮੋਟਾ ਮਾਨਦਾਨ ਕਰਦਾਂ ਜੂ ਭਰਾ ਮੇਰਾ ਕੋਈ ਚੱਕਰ ਨਹੀਂ ਮੋੜਦੇ ਹੀ ਬਾਤ ਸੋ ਵੀਰੇ 90000 ਚ ਵੀਰ ਕਹਿੰਦਾ ਮਾਨਦਾਨ ਕਰਦਾਂਗੇ। ਝੋਟੀ ਬਹੁਤ ਜ਼ਿਆਦੇ ਚੰਗੀ ਆ ਪੂਰੀ ਸਾਫ ਸੁਥਰੀ ਰੰਗ ਸਿੰਘ ਦੀ ਬੂਰੀ ਦੂਜਾ ਸੂਆ ਸੂਈ ਹੋਈ 13 ਕੁ ਕਿਲੋ ਦੁੱਧ ਇਹਨੇ ਦੇ ਦੇਣਾ ਹੈਗਾ 7-8 ਕਿਲੋ ਬੋੜ ਦੀ ਸਟਾਰਟਿੰਗ ਹੈਗੀ ਹੈ ਕਿਉਂਕਿ ਕੱਲ੍ਹ ਰਾਤ ਦੀ ਸੂਈ ਹੋਈ ਹੈ ਇਹ। ਸੋ ਦੇਖੋ ਕੱਦ ਬੈੱਡ 95000 ਵੀਰ ਨੇ ਮੁੱਲ ਕਰਿਆ 90000 ਦੀ ਕਹਿੰਦਾ ਆਪਾਂ ਦੇ ਦਾਂਗੇ ਥਣ ਹਵਾਨਾ ਨਿਖਣਵਾ ਸੋਹਣਾ ਸਾਫ਼ ਸੁਥਰਾ ਬਿੱਥੀ 'ਤੇ ਲੱਗਿਆ ਹੋਇਆ ਠੀਕ ਹੈ ਜੀ। ਸੁਬਰ ਕੱਦ ਬੈੱਡ ਵੀ ਠੀਕ ਆ ਝੋਟੀ ਦਾ ਵਧੀਆ ਅਤੇ ਮੂੰਹ ਮੱਥੇ ਲੱਗਦੀ ਆ ਅਤੇ 90000 'ਚ ਵੀਰੇ ਮਾਨਦਾਨ ਹੋਊਗਾ। ਠੀਕ ਆ ਸੁਬਰ 10000 ਦੀ ਵੀਰ ਕਹਿੰਦਾ ਕੱਟੀ ਵੀ ਕੱਟ ਲਾਂ ਕੱਟੀ ਬਾਕੀ ਰੱਖ ਦਿੰਦੀ ਪਈ ਇਹਨੇ ਬਹੁਤ ਵਧੀਆ ਮੰਨ ਕੇ ਚਲੋ ਬਰੀਡ ਤਿਆਰ ਕਰਨੀ ਆ ਕੱਟੀ ਨੇ ਕੋਈ ਮਾੜੀ ਨਹੀਂ ਠੀਕ ਹੈ ਠੀਕ ਹੈ 10000 ਦੀ ਕੱਟੀ ਆਪਾਂ ਰੱਖ ਲਾਂਗੇ ਠੀਕ ਹੈ ਅਤੇ ਫਿਰ ਨੰਬਰ ਬੋਲੀ ਆਪਣਾ ਠੀਕ ਹੈ ਸੁਬਰ ਬੂਰੀ ਝੋਟੀ ਅਤੇ ਕਾਫੀ ਨਾਗ ਆਪਾਂ ਦਿਖਾਤੇ ਪਿੰਡ ਧੌਲਾ ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।